ਕੁੰਗਾਰਬ ਲੈਕਤ ਗੈਲ ਗਰੀਵ ਜ਼ਹਿਰ ਦਾ ਛੰਨਾ ਤੈਨੂੰ ਲੱਗਦਾ ਅਸੀਂ ਨਕੰਮੇ ਆ ਆ ਕੇ ਦੇਖ ਮੌਤ ਤੇ ਖੜੇ ਬੰਨੇ ਆ ਤੇਰੇ ਹੱਥ ਬਦਾਮੀ ਕੀੜਾਂ ਫੜੀਆਂ ਨੇ ਸਾਡੇ ਹੱਥਾਂ ਵਿੱਚ ਜ਼ਹਿਰ ਦੇ ਛੰਨੇ ਆ ਤੈਨੂੰ ਜੰਮਿਆਂ ਬੰਨ ਸੁਵੰਨੀਆਂ ਭਸਮਾ ਨੇ ਅਸੀਂ ਭੁੱਖਾਂ ਤਰੇਹਾਂ ਗਰੀਬੀ ਖਾ ਕੇ ਜੰਮੇ ਆ ਸਾਡੀਆਂ ਅੱਖਾਂ ਵਿੱਚ ਨਹੀਂਓ ਮੋਤੀਏ ਚਿੱਟੇ ਕਾਲੇ ਅਸੀ ਮਜ਼ਦੂਰ ਹਾਂ ਸਰਕਾਰ ਨੇ ਕੀਤੇ ਅੰਨੇ ਹਾਂ ਸਾਡੇ ਘਰ ਚੋਂ ਤੈਨੂੰ ਸ਼ੱਕਰ ਨਹੀਂ ਮਿਲਣੀ ਓਟੇ ਨਾਲ ਲੱਗੇ ਦੋ ਤਿੰਨ ਗੰਨੇ ਆ ਕੀ ਬਣੂ ਮੇਰੇ ਮੁਲਕ ਦਾ ਏ ਕੀ ਹਾਲ ਹੋਇਆ ਉਹ ਵੀ ਮੰਗਦੇ ਫਿਰਦੇ ਜਿਹੜੇ ਹੁਣੇ-ਹੁਣੇ ਜੰਮੇ ਆ ਕੌਣ ਕੌਣ ਆਖਦਾ ਏ ਮੈਂ ਸੱਚਾ ਨਹੀਂ ਕੌਣ ਕੌਣ ਆਖਦਾ ਏ ਮੈਂ ਝੂਠਾ ਵੀ ਤੇ ਨਹੀਂ ਕੌਣ ਕੌਣ ਆਖਦਾ ਏ ਰੱਬ ਨੂੰ ਪੂਜਾਂ ਕਿਉਂ ਪੂਜਾਂ ਕੀਦੇ ਲਈ ਪੂਜਾਂ ਜਦ ਕੋਈ ਹੈ ਹੀ ਨਹੀਂ ਫਿਰ ਕਿਉਂ ਪੂਜਾਂ ਮੇਰੀ ਮਰਜ਼ੀ ਪੂਜਾਂ ਨਾ ਪੂਜਾਂ ਰੱਬ ਰੱਬ ਦੇ ਬਾਪ ਦਾ ਏ ਮੈਂ ਝੂਠਾ ਵੀ ਤੇ ਨਹੀਂ ਕੌਣ ਕੌਣ ਆਖਦਾ ਏ ਕਹਿੰਦੇ ਲੋੜ ਨਹੀਂ ਪੈਂਦੀ ਕਿਉਂ ਨਹੀਂ ਪੈਂਦੀ ਕਦੋਂ ਨਹੀਂ ਪੈਂਦੀ ਕਿਹਦੇ ਤੱਕ ਨਹੀਂ ਪੈਂਦੀ ਜੇ ਨਹੀਂ ਪੈਂਦੀ ਫਿਰ ਕਿਉਂ ਨਹੀਂ ਪੈਂਦੀ ਲੋੜ ਲੋੜ ਦਾ ਰابطਾ ਏ ਮੈਂ ਝੂਠ ਵੀ ਤੇ ਨਹੀਂ ਕੋਣ ਕੋਣਾ ਵਖਦਾ ਏ ਮੈਂ ਦੇਖੇ ਨੇ ਲੋਕੀ ਕਹਿੰਦੇ ਨੌਹਾਂ ਨਾਲੋਂ ਮਾਸ ਨਹੀਂ ਵੱਖ ਹੁੰਦੇ ਮੈਂ ਦੋਵੇਂ ਹੀ ਵੱਖੋ ਵੱਖਰੇ ਹੁੰਦੇ ਦੇਖੇ ਨੇ ਜੋ ਵਿੱਚ ਜਵਾਨੀ ਮੋਢਿਆਂ ਉਤੋਂ ਥੁੱਕਦੇ ਹੁੰਦੇ ਸੀ ਉਹਨਾਂ ਦੇ ਮੈਂ ਹੱਥਾਂ ਵਿੱਚ ਕੁੰਡੇ ਦੇਖੇ ਨੇ ਜਿਨ੍ਹਾਂ ਨੂੰ ਕਦੇ ਮੋਟਾ ਜਿੰਦਾ ਲੱਗਿਆ ਹੁੰਦਾ ਸੀ ਉਹੀ ਜੜਾਂ 'ਚ ਟੁੱਟਦੇ ਕੋਈ ਮੈ ਕੁੰਡੇ ਦੇਖੇ ਨੇ ਕਈਆਂ ਨੂੰ ਕੁਦਰਤ ਨੇ ਦਿੱਤੀਆਂ ਤੀਆਂ ਹੀ ਕਈਆਂ ਦੇ ਕਰਮਾਂ ਰੁੱਲਦੇ ਮੁੰਡੇ ਵੇਖੇ ਨੇ ਕਈ ਨੂਹਾਂ ਨੇ ਮਾ ਬਣਾਇਆ ਇਹ ਸੱਸਾਂ ਨੂੰ ਕਈ ਸੱਸਾਂ ਦੇ ਨੂਹਾਂ ਦੇ ਹੱਥ ਜੁੰਡੇ ਦੇਖੇ ਨੇ ਕਈਆਂ ਦੇ ਘਰ ਵਿੱਚ ਬੰડા ਪੈਂਦੀਆਂ ਵੇਖੀਆਂ ਨੇ ਕਈ ਪਰਿਵਾਰ ਮੈਂ ਗੁੱਤਾਂ ਵਾਂਗੂ ਗੁੰਡੇ ਦੇਖੇ ਨੇ ਕਈ ਸਭ ਕੁਝ ਹੀ ਸਹੀ ਸਲਾਮਤ ਤਾਂ ਵੀ ਮੰਗਤੇ ਬਣ ਗਏ ਕਈ ਮਿਹਨਤ ਕਰਕੇ ਖਾਂਦੇ ਵੀ ਮੈਂ ਟੁੰਡੇ ਦੇਖੇ ਨੇ ਡੂੰਗੀਆਂ ਲਿਖਤਾਂ ਵਾਲੇ ਸ਼ਾਇਰ ਰੁੱਲਦੇ ਦੇਖੇ ਨੇ ਤਕ ਲੱਕ ਦੇ ਚਰਚੇ ਵੀ ਮੈਂ ਹੁੰਦੇ ਦੇਖੇ ਨੇ ਸਰ ਵੀ ਸਕਦਾ ਏ ਮਸ਼ੀਨਰੀ ਮਹ ਜਰੂਰੀ ਹੈ ਪਰ ਸਰ ਵੀ ਸਕਦਾ ਏ ਦੰਗੇ ਕਰਨੇ ਜਰੂਰੀ ਨਹੀਂ ਸਰ ਵੀ ਸਕਦਾ ਏ ਜ਼ਰੂਰਤ ਮੰਨਿਆ ਪੈਸੇ ਦੀ ਪਰ ਸਰ ਵੀ ਸਕਦਾ ਏ ਮਜ਼ਦੂਰ ਮਜ਼ਦੂਰੀ ਤੋਂ ਬਿਨ ਦੱਸੋ ਕਰ ਕੀ ਸਕਦਾ ਏ ਹਲੀਮੀ ਦੇ ਨਾਲ ਮੰਨਣਾ ਫਿਤਰਤ ਹੋ ਦੀ ਉਹ ਆਪਣੇ ਹੱਕ ਲਈ ਅੜ ਵੀ ਸਕਦਾ ਏ ਜ਼ਰੂਰਤ ਨਹੀਂ ਉਹ ਵੱਖੋ ਵਕਰੇ ਭੋਜੰਦੀ ਕੱਲੇ ਟੱਕ ਨਾਲ ਵੀ ਸਰ ਸਕਦਾ ਏ ਬਾਹਲਾ ਖੂਨ ਖਰਾਬਾ ਕਰਕੇ ਕੀ ਮਿਲਦਾ ਕੱਲੇ ਚੁੱਪ ਨਾਲ ਵੀ ਸਰ ਸਕਦਾ ਏ ਜ਼ਰੂਰੀ ਨਹੀਂ ਮੈਂ ਸਭ ਨੂੰ ਪੂਜਾਂ ਕੱਲੇ ਰੱਬ ਨਾਲ ਸਰ ਵੀ ਸਕਦਾ ਏ ਚੁੱਪ ਦੇਲ ਨੂੰ ਕਿਹਾ ਚੁੱਪਰੇ ਜੇ ਬੋਲਿਆ ਲੋਕ ਹੱਸਣਗੇ ਇੱਕ ਇੱਕ ਦੀਆਂ 100 100 ਗੱਲਾਂ ਲਾ ਕੇ ਦੱਸਣਗੇ ਬੜੀ ਕਮੀਨੀ ਦੁਨੀਆ ਇਹ ਨੂੰ ਸਮਝਾਉਣਾ ਔਖਾ ਏ ਜਿਸ ਦਿਨ ਤੂੰ ਰੋਵੇਂਗਾ ਉਸ ਦਿਨ ਇਹ ਨੱਚਣਗੇ ਲੱਭਣਗੇ ਕਮਜ਼ੋਰੀ ਤੇਰੀ ਤੈਨੂੰ ਚੁੱਪ ਕਰਾਵਣ ਲਈ ਗਿਰਿਆ ਸਾਬਤ ਕਰਕੇ ਤੈਨੂੰ ਉੱਤੇ ਲਕਤਾਂ ਰੱਖਣਗੇ ਵੇਖਣਗੇ ਟੋ ਟੋ ਕੇ ਤੇਰੀ ਨਵਜ ਨੂੰ ਰੋਕਣ ਲਈ ਅਰਥੀ ਉੱਤੇ ਪਾ ਕੇ ਤੈਨੂੰ ਜਉਂਦੇ ਨੂੰ ਹੀ ਚੱਕਣਗੇ ਰਾਜ ਨਹੀਂ ਰਹਿਣਾ ਤੇਰਾ ਜੇ ਹੱਥ ਲੱਗਾ ਇਹਨਾਂ ਦੇ ਤੇਰੀ ਮੁੱਟੀ ਪੁੱਟਣ ਲਈ ਇਹ ਵਿਰਲਾ ਥਾਈ ਤੱਕਣਗੇ ਜਹਿਰਾ ਬਣੀਆਂ ਦੇहां ਜਹਿਰਾ ਖਾ ਖਾ ਕੇ ਮਮਤਾ ਹੀ ਜਦ ਨਿਕਲ ਗਈ ਸਪੋਲਿਏ ਕਿੱਥੋਂ ਬਚਣਗੇ ਭੁੱਖ ਦਾ ਵਸੀਲਾ ਮਜ਼ਦੂਰੀ ਕੀਤੀ ਤਾਂ ਖਾਦਾ ਜੇ ਮਜ਼ਦੂਰੀ ਨਾ ਕਰਦਾ ਫਿਰ ਕੀ ਖਾਂਦਾ ਇਹ ਖਾਂਦਾ ਹੀ ਨਾ ਤਾਂ ਮਜ਼ਦੂਰੀ ਕਿਉਂ ਕਰਦਾ ਪੂਰਾ ਕਿੰਜ ਕਰਾਂ ਰਾਖੀ ਬੈਠ ਕੇ ਮੱਝੀਆਂ ਦੀ ਹੀਰਾ ਮਿਲਦੀਆਂ ਨਹੀਂ ਮਿਲ ਜਾਵੇ ਤੇ ਸੱਜਣ ਤਕਦੀਰਾਂ ਮਿਲਦੀਆਂ ਨਹੀਂ ਮਿਹਨਤ ਦੇ ਆਟਣਾ ਮੰਜ਼ਲ ਲੱਭੀ ਨਾ ਕਦੀ ਕਿਸਮਤ ਨਹੀਂ ਮਿਲਦੀ ਕਦੀ ਲਕੀਰਾਂ ਮਿਲਦੀਆਂ ਨਹੀਂ ਵਾਰ ਕਰਾਂ ਕਿੰਜ ਮੈਂ ਆਪਣੇ ਦੁਸ਼ਮਣ ਤੇ ਇਥੇ ਸੂਈ ਮਿਲਦੀ ਏ ਸ਼ਮਸ਼ੀਰਾ ਮਿਲਦੀਆਂ ਨਹੀਂ ਟੁੱਟਣ ਪਿੱਛੋਂ ਦਿਲ ਮੇਰਾ ਪਹਿਲਾਂ ਘਟ ਗਿਆ ਗਿਆ ਏ ਪੂਰਾ ਕਿੰਜ ਕਰਾਂ ਜਮਾਨਾ ਆਖੇ ਇਹਦੀਆਂ ਲੀਰਾਂ ਮਿਲਦੀਆਂ ਨਹੀਂ ਗਰੀਬ ਹੋਣ ਇਹਨੇ ਮੇਰੇ ਵਾਂਗਰ ਸਾਰੇ ਉਹ ਜੋ ਕੱਲੇ ਨਿਕਲ ਕਰੋ ਵਜ਼ੀਰਾਂ ਮਿਲਦੀਆਂ ਨਹੀਂ ਫਿੱਕੇ ਹੋ ਗਏ ਜ਼ਿੰਦਗੀ ਦੇ ਦਿਨ ਫਿੱਕੇ ਹੋ ਗਏ ਕਾਲਿਆਂ ਤੋਂ ਵੱਲ ਚਿੱਟੇ ਹੋ ਗਏ ਬਚਪਨ ਦੇ ਯਾਰ ਨਿੱਕੇ ਹੋ ਗਏ ਸੱਜਣਾ ਦੇ ਮਿੱਥੋਂ ਚਿੱਠੇ ਹੋ ਗਏ ਕੁਝ ਸਵਾਲ ਤੇ ਪੁੱਛ ਬੈਠਾਂ ਪਰ ਕੁਝ ਤਾਂ ਦਿਲ ਵਿਚਖ ਹੋ ਗਏ ਰੱਖੇ ਸੀ ਪਾਉਣ ਲਈ ਜੋ ਕਾਮਾ ਨੂੰ ਕੁਝ ਟੱਕ ਮਿੱਥੋਂ ਰੁੱਖੇ ਹੋ ਗਏ ਕਦੇ ਮਹਿਕ ਬੜੀ ਸੀ ਜਿੰਨਾਂ ਦੀ ਅੱਜ ਟਾਣੀਆਂ ਤੋਂ ਫੁੱਲ ਸੁੱਕੇ ਹੋ ਗਏ ਮੈਂ ਦੁਨੀਆ ਦਾ ਮਾਲੀ ਹਾਂ ਜਿੱਥੇ ਰੱਜਿਆਂ ਦੇ ਘਰ ਭੁੱਖੇ ਹੋ ਗਏ ਇਸ਼ਕ ਦੀ ਬਾਜੀ ਮੇਰਾ ਦਿਲ ਉਹਦੇ ਨਾਲ ਹੈ ਇਦਾਂ ਮੇਲ ਹੋਇਆ ਸ਼ਬਦਾਂ ਨਾਲ ਜਿਉਂ ਮੇਲ ਹੁੰਦਾ ਏ ਅੱਖਰਾਂ ਦਾ ਉਹਦੇ ਮੂੰਹੋਂ ਸੁਣੀ ਸੁਣਾਈ ਸਭ ਨੇ ਮੰਨ ਲਈ ਕਿਸੇ ਯਕੀਨ ਨਾ ਕੀਤਾ ਮੇਰੀਆਂ ਜੱਕੜਾਂ ਦਾ ਇਸ਼ਕ ਦੀ ਬਾਜੀ ਜਿੱਤੀਏ ਭਾਵੇਂ ਹਾਰ ਜਾਈਏ ਇੱਕ ਟਿਕਾਣਾ ਹੁੰਦਾ ਸਦਾ ਹੀ ਫੱਕਰਾਂ ਦਾ ਰੂਹ ਚੀਰਦੀ ਫਿਰਦੀ ਮੇਰੀ ਰੁੱਖਾਂ ਨੂੰ লাশ ਜਾਣੀ ਮੁੱਲ ਦੀ ਸੁੱਕੀਆਂ ਲੱਕੜਾਂ ਦਾ ਕੁਦਰਤ ਹੀ ਸਭ ਜਾਣੇ ਆਪਣੇ ਰੰਗਾਂ ਨੂੰ ਦੋਸ਼ ਨਹੀਂ ਹੁੰਦਾ ਆਉਂਦੇ ਜਾਂਦੇ ਝਖੜਾਂ ਦਾ ਕਰਮਾਂ ਦੇ ਵਿੱਚ ਜੋ ਹੈ ਤੈਨੂੰ ਮਿਲ ਜਾਣਾ ਮੁੱਲ ਨਹੀਂ ਪੈਂਦਾ ਬਹੁਤੀਆਂ ਮਾਰੀਆਂ ਟਕਰਾਂ ਦਾ ਟੱਕਰਾ ਅਸੀਂ ਟੱਕਰਾ ਮਾਰ ਕੇ ਬੈਠੇ ਆ ਅਸੀਂ ਹੰਬ ਖਾਰ ਕੇ ਬੈਠੇ ਆ ਰੀਜ ਤਾਂ ਪਹਿਲਾਂ ਮਰ ਗਈਆਂ ਹੁਣ ਚਾਹ ਮਾਰ ਕੇ ਬੈਠੇ ਆ ਲੇਖ ਮੱਛੇ ਨੇ ਡਾਢੇ ਕੋਲੋਂ ਤਕਦੀਰਾਂ ਸਾੜ ਕੇ ਬੈਠੇ ਆ ਸ਼ਰਮ ਸੰਗਾ ਤੈਨੂੰ ਰਖ ਲੈ ਅਸੀਂ ਤਨ ਉਦਾਰ ਕੇ ਬੈਠੇ ਆ ਲੋਕੀ ਸਾੜਨ ਦਿਲ ਜਾਂ ਚਿੱਠੇ ਅਸੀਂ ਵਜੀਰਾ ਸਾੜ ਕੇ ਬੈਠੇ ਆ ਇਨਸਾਫ ਇਨਸਾਫ ਚਾਹੀਦਾ ਏ ਕਿਨੂੰ ਕਿਨੂੰ ਚਾਹੀਦਾ ਏ ਹੱਥ ਖੜੇ ਕਰੋ ਖਾਂ ਜੀਨੂੰ ਜੀਨੂੰ ਚਾਹੀਦਾ ਏ ਵੋਟ ਸਾਡੀ ਆਪਣੀ ਮਰਜ਼ੀ ਵੀ ਆਪਣੀ ਆਪਣੀ ਹੀ ਮਰਜ਼ੀ ਦੇ ਨਾਲ ਵੋਟ ਪਾਉਂਦੇ ਅਸੀਂ ਮਰਜ਼ੀ ਦੇ ਬੰਦੇ ਨੂੰ ਸਾਨੂੰ ਜੋ ਪਸੰਦ ਅਸੀਂ ਝੰਡਾ ਉਹੀ ਜਿਤਾਈਦਾ ਏ ਇਨਸਾਫ ਚਾਹੀਦਾ ਏ ਕਿਨੂੰ ਕਿਨੂੰ ਚਾਹੀਦਾ ਏ ਹੱਥ ਖੜੇ ਕਰੋ ਖਾਂ ਜੀਨੂੰ ਜੀਨੂੰ ਚਾਹੀਦਾ ਏ ਜ਼ਮੀਰਾਂ ਮਰ ਗਈਆਂ ਨੇ ਵੋਟ ਵੋਚ ਵਿੱਚ ਦੇਚ ਦਿਨੇ ਹੋ ਇੰਨੀ ਮਹਿੰਗੀ ਵੋਟ ਪਿੱਛੇ ਆ ਆਟਾ ਦਾਲ ਲੈਨੇਓ ਵੀ ਜ਼ਰੂਰੀ ਚਲੋ ਹੋਰ ਕੁਝ ਖਾ ਲਵੋ ਇੱਕ ਇੱਕ ਵੋਟ ਪਿੱਛੇ ਖਾਣਾ ਹੱਕ ਤੇ ਨਹੀਂ ਚਾਹੀਦਾ ਇਨਸਾਫ ਚਾਹੀਦਾ ਏ ਕਿਨੂੰ ਕਿਨੂੰ ਚਾਹੀਦਾ ਏ ਹੱਥ ਖੜੇ ਕਰੋ ਕਾਂ ਜਿਹਨੂੰ ਜਿਹਨੂੰ ਚਾਹੀਦਾ ਏ ਲਿਖਤਾਂ ਜਿੰਦਾ ਰਹਿਣਗੀਆਂ ਮੈਂ ਮਰ ਜਾਵਾਂਗਾ ਮੇਰੀਆਂ ਲਿਖਤਾਂ ਜਿੰਦਾ ਰਹਿਣਗੀਆਂ ਬਦਨਾਮੀ ਮੇਰੇ ਨਾਲ ਮਰੂ ਬਸ ਸਿਫਤਾਂ ਜਿੰਦਾ ਰਹਿਣਗੀਆਂ ਗਜ਼ਲਾਂ ਨਾਵਲ ਲੇਖ ਕਹਾਣੀਆਂ ਛਪਣਗੀਆਂ ਗੀਤ ਗਾਉਣਗੇ ਲੋਕ ਮੇਰੇ ਕਵਤਾਵਾਂ ਜਿੰਦਾ ਰਹਿਣਗੀਆਂ ਕਲਮ ਰੁੱਕ ਜਾ ਸਿਹਾਈ ਸੁੱਕ ਜਾ ਯੰਗ ਲੱਗੂ ਦਵੱਤਾਂ ਨੂੰ ਸ਼ਬਦ ਰੋਕਣਗੇ ਬਹਿ ਕੇ ਮੈਨੂੰ ਲਪਟਾਂ ਜਿੰਦਾ ਰਹਿਣਗੀਆਂ ਲਹੂ ਦੀ ਨਹਿਰ ਕੁੱਖਾਂ ਦੇ ਵਿੱਚ ਮਾਰ ਕੇ ਧੀਆਂ ਕਿਹੜੇ ਰਾਜ ਦੀ ਤਖਤੀ ਚਾਹੁੰਦੇ ਹੋ ਕਿੱਦਾਂ ਦਿਓ ਓਏ ਲੋਕੋ ਤੁਸੀਂ ਆਪ ਜੰਮ ਕੇ ਆਪੇ ਮਾਰ ਮਕਾਉਨੇ ਹੋ ਬੱਚਿਆਂ ਦੇ ਢਿੱਡ ਵਿੱਚੋਂ ਲਹੂ ਦੀ ਨਹਿਰ ਚਲਾ ਕੇ ਕਿਹੜੇ ਦਰਿਆ ਵਿੱਚ ਪਾਉਣਾ ਚਾਹੁੰਨੇ ਹੋ ਉਹ ਜ਼ਾਲਮੋਖਰੇ ਕਿਉਂ ਕੋਈ ਕੇਸ ਨਹੀਂ ਕਰਦਾ ਥੋਡੇ ਤੇ ਰੱਬ ਵੀ ਬਹੁਤੀ ਦੇਖ ਰੇਖ ਨਹੀਂ ਕਰਦਾ ਥੋਡੇ ਤੇ ਕੋਈ ਸ਼ੁਰੀ ਨਾਲ ਥੋੜਾ ਵੀ ਉਦਾਂ ਹੀ ਕਤਲ ਹੋਵੇ ਤੜਪ ਤੜਪ ਕੇ ਬੱਚੀ ਮਰੀ ਫਿਰ ਇਹ ਸੇ ਥੋਡੇ ਤੇ ਪੜੇ ਲਿਖੇ ਤੁਸੀਂ ਓਕੇ ਵੀ ਅਨਪੜਾਂ ਵਿੱਚ ਹੀ ਆਉਨੇ ਹੋ ਕਿਦਾਂ ਦੇ ਲੋਕੋ ਤੁਸੀਂ ਆਪ ਜੰਮ ਕੇ ਆਪ ਮਾਰ ਮਕਾਉਨੇ ਹੋ ਪੁੱਤ ਜੰਮਣ ਨਾਲ ਵਿਹੜੇ ਦੇ ਵਿੱਚ ਬੰਡੀਆਂ ਪੈਣ ਗੀਆਂ ਧੀ ਜੰਮਣ ਨਾਲ ਸਾਂਝੇ ਘਰ ਵਿੱਚ ਸ਼ਾਮਾਂ ਰਹਿਣ ਗੀਆਂ ਜਦ ਹੋਗੇ ਬੁੱਢੇ ਤੁਸੀਂ ਇਹ ਤੁਹਾਨੂੰ ਘਰ ਚੋਂ ਕੱਢ ਦੇਣਗੇ ਆਖਰੀ ਸਾਹ ਤੱਕ ਖਬਰ ਸਾਰਤਾ ਧੀ ਹਾਈ ਲੈਣ ਗੀਆਂ ਕੁਦਰਤ ਦੇ ਖਿਲਾਫ ਜਾ ਕੇ ਰੱਬ ਤੋਂ ਕੀ ਹੁਣ ਚਾਹੁੰਨੇ ਹੋ ਕੁੱਖਾਂ ਦੇ ਵਿੱਚ ਮਾਰ ਕੇ ਧੀ ਆ ਕਿਹੜੇ ਰਾਜ ਦੀ ਤਖਤ ਦੀ ਚਾਹੁੰਨੇ ਆ ਖੁੱਲਣ ਨਹੀਂ ਦਿੰਦੇ ਮੁਠੀਆਂ ਮਿੱਚੀਆਂ ਨੂੰ ਹਾਂ ਮੰਗਦੇ ਚਿੱਟੀਆਂ ਚਿੱਟੀਆਂ ਕੋਖ ਦੇ ਵਿੱਚ ਚਲਦੀ ਮਾਰੀ ਸੀ ਉਦੋਂ ਨਹੀਂ ਤੁਹਾਨੂੰ ਨੂੰਹਾਂ ਦਿਸੀਆਂ ਤੁਸੀਂ ਸਤਜਗਤ ਦੇ ਬੰਦੇ ਨਹੀਂ ਹੋ ਸਕਦੇ ਤੁਸੀਂ ਕਲਯੁਗ ਵਿੱਚ ਹੀ ਆਉਨੇ ਹੋ ਬੱਚਿਆਂ ਦੇ ਢੱਡ ਵਿੱਚੋਂ ਲਹੂ ਦੀ ਨਹਿਰ ਚਲਾ ਕੇ ਕਿਹੜੇ ਦਰਿਆ ਵਿੱਚ ਪਾਉਣਾ ਚਾਹੁੰਨੇ ਹੋ ਸੁੰਨੀਆਂ ਗਲੀਆਂ ਕਲੀਆਂ ਸੁੰਨੀਆਂ ਕੋਈ ਨਹੀਂ ਦਿਸਦਾ ਸੋ ਖੋਗੇ ਤਾਂ ਚੰਗਾ ਏ ਭਾਰੀ ਜ਼ਿੰਮੇਵਾਰੀ ਇਕੱਲੇ ਤੋਂ ਚੱਕ ਹੋਵੇ ਤਾਂ ਚੰਗਾ ਏ ਅੰਨਿਆ ਵਾਂਗੂ ਵੱਢ ਰਹੇ ਨੇ ਗੁੰਗੇ ਬੋਲੇ درختਾਂ ਨੂੰ ਆਉਣ ਵਾਲੀਆਂ ਨਸਲਾਂ ਨੂੰ ਇੱਕ ਅੱਧਾ ਜੇ ਰੋਕ ਹੋਵੇ ਤਾਂ ਚੰਗਾ ਏ ਧੀ ਨੂੰ ਮਾਰ ਦੇਣਗੇ ਰੱਬਾ ਜ਼ਾਲਮ ਲੋਕੀਏ ਕੋਖ ਦੇ ਵਿੱਚ ਜੇ ਪੁੱਤ ਹੋਵੇ ਤਾਂ ਚੰਗਾ ਏ ਡਾਂਗਾ ਬਦੂਖਾਂ ਛੋਟਿਆਂ ਨਾਲ ਮਸਲੇ ਹੱਲ ਨਹੀਂ ਹੋਣੇ 33 ਜਵਾਨ ਵਾਲਾ ਦੁਸ਼ਮਣ ਅੱਗੋਂ ਚੁੱਪ ਹੋਵੇ ਤਾਂ ਚੰਗਾ ਏ ਸੋਖ ਤੇ ਤੈਨੂੰ ਕਿਸੇ ਨੇ ਯਾਦ ਨਹੀਂ ਕਰਨਾ ਰੱਬਾ ਹਰ ਇੱਕ ਦੇ ਘਰ ਦੁੱਖ ਹੋਵੇ ਤਾਂ ਚੰਗਾ ਏ ਖਾਲੀ ਬਾਟੇ ਸਿਆਣੇ ਹੋਗੇ ਬਾੜੇ ਲੋਕੀ ਤਾਂ ਹੀੋਂ ਕਾਟੇ ਖਾਂਦੇ ਨੇ ਰੋਟੀ ਟੁਕੜ ਕਿੱਥੋਂ ਪਚਣਾ ਜਦ ਆਪ ਹੀ ਖਾਂਦੇ ਕਾਟੇ ਨੇ ਕੱਲੀ ਜ਼ਹਿਰ ਨਹੀਂ ਲੰਗਦੀ ਜਿਸ ਦੇ ਨਾਲ ਪਤਾਸੇ ਖਾਂਦੇ ਨੇ ਸਾਰਾ ਕੁਝ ਤਾਂ ਲੀਡਰ ਖਾ ਗਏ ਲੋਕੀ ਖਾਲੀ ਬਾਟੇ ਖਾਂਦੇ ਨੇ ਹੌਂਕੇ ਹੰਝੂ ਮਜ਼ਦੂਰ ਨੇ ਖਾਦੇ ਸ਼ਾਹੂਕਾਰ ਤਾਂ ਹ ਸੇ ਖਾਂਦੇ ਨੇ ਧਰਮ ਖਾ ਗਿਆ ਲੋਕਾਂ ਨੂੰ ਤੇ ਲੋਕ ਗਡਾਸੇ ਖਾਂਦੇ ਨੇ ਕੋਲੀ ਮੈਂ ਕੋਲੀ ਕੋਲੀ ਮੰਗ ਕੇ ਢੱਡ ਨੂੰ ਭਰਿਆ ਏ ਤੇ ਮੇਰੇ ਹੀ ਦਰਾਂ ਦੇ ਵਿੱਚ ਫਕੀਰ ਆ ਖੜਿਆ ਏ ਸ਼ਾਹੂਕਾਰ ਮੈਂ ਇਹਨੂੰ ਕਿਹੜੇ ਮੂੰਹ ਤੋਂ ਲੱਗਦਾ ਜਿਹੜੇ ਮੰਗਤੇ ਦੇ ਦਰ ਤੋਂ ਹੀ ਮੰਗਣ ਆ ਵੜਿਆ ਏ ਕਿਹੜੇ ਪਾਲੇ ਲਾ ਇਹਦੀ ਝੋਲੀ ਪਾ ਦਿਆਂ ਮੇਰੇ ਕੁਲੀ ਵਿੱਚ ਕੋਈ ਦੱਸਕਾ ਸੋਨਾ ਜੜਿਆ ਏ ਕਿਹੜੇ ਮੂ ਨਾਲ ਖਾਲੀ ਮੋੜਾ ਇਹ ਤਾਂ ਮੇਰੇ ਵਰਗਾ ਏ ਮੇਰੇ ਵਾਂਗੂੰ ਦਰਦਰਤੇ ਇਹ ਟਡਲੀ ਮਰਦਾ ਏ ਭੁੱਖਿਆਂ ਦੀ ਝੋਲੀ ਵਿੱਚ ਡਾਢਾ ਖੌਰੇ ਕਿਸ ਦਿਨ ਮੌਤ ਪਾਉ ਹਾਲੇ ਤਾਂ ਉਹ ਸਾਡੇ ਵਾਂਗੂੰ ਆਪ ਵੀ ਟਡਲੀ ਮਰਦਾ ਏ ਮਦਦ ਤਾਂ ਉਹ ਮਦਦ ਤਾਂ ਵਾਂਗੂੰ ਮਦਦਾਂ ਤੋਂ ਆਈ ਨਹੀਂ ਅੱਜ ਫੇਰ ਸ਼ਾਮਾਂ ਪੈ ਚਲੀਆਂ ਤਖ ਦਾ ਤਖ ਦਾ ਜਲਣਾ ਜਾਈ ਉਹਦੀ ਜਾਤ ਚੋਂ ਤੂੰ ਇਹ ਚਿੜੀਆਂ ਮੈਨੂੰ ਕਿਹ ਚਲੀਆਂ ਜੋ ਮੇਰੇ ਦਿਲ ਵਿੱਚ ਸੁਪਨੇ ਚਾਹ ਤੇਰੀਆਂ ਸੀ ਝਗ ਆਪ ਦੀ ਵਾਂਗੂ ਵਹਿ ਚਲੀਆਂ ਉਹਦੇ ਬੋਲ ਪਤਾਸੇ ਪਾਤਾ ਮਿਸ਼ਰੀਆਂ ਦੀਆਂ ਡਲੀਆਂ ਮੇਰੇ ਕੰਨਾਂ ਨਾਲੋਂ ਲੈ ਚਲੀਆਂ ਬੁੱਤ ਤੋਂ ਬੁੱਤ ਬਣ ਕੇ ਪੀੜਾ ਨੂੰ ਰੂਹਾ ਧਰਤੀ ਮੰਗ ਰਸੈ ਚਲੀਆਂ ਉਹਦੀ ਖੇੜਦੀਆਂ ਮੇਰੇ ਪਿਆਰ ਦੀਆਂ ਕੁਝ ਗੱਜਲਾਂ ਬਣ ਕੇ ਰਹਿ ਚਲੀਆਂ ਮਾੜੀ ਕਿਸਮਤ ਗਰੀਬ ਸੀਗੇ ਮੁੱਢੋਂ ਗਰੀਬ ਵਿੱਚ ਗਵਾਚ ਗਏ ਉਤੋਂ ਦੱਬੇ ਕਰਜ਼ੇ ਨੇ ਅਸੀਂ ਤਾਈਓ ਕਿਸੇ ਨੂੰ ਲੱਭੇ ਨਹੀਂ ਢੋਲ ਦੀ ਥੱਕ ਗਈ ਕਿਸਮਤ ਸਾਨੂੰ ਮਾੜੀ ਕਿਸਮਤ ਕਿਸਮਤ ਨੂੰ ਵੀ ਲੱਭੇ ਨਹੀਂ ਕਮੀਜ਼ ਸਾਡੀ ਨੂੰ ਟਾਕੀਆਂ ਲੱਗੀਆਂ ਮੈਡਲ ਭਾਵੇਂ ਲੱਗੇ ਨਹੀਂ ਹੁਣ ਕੀ ਰਜਣਾ ਉਹਨਾਂ ਨੇ ਜੋ ਰੱਬ ਨੂੰ ਵੇਚ ਕੇ ਰਜੇ ਚਾਹ ਨਦੀ ਟਿੱਕੀ ਅਕਲ ਰਹੀ ਨਾ ਪਹਿਲਾਂ ਵਰਗੀ ਤੇਜ ਤੇ ਤਿੱਖੀ ਹੋ ਗਈ ਐ ਸਮੁੰਦਰ ਵਿੱਚ ਜੋ ਦਿਸਦੀ ਸੀ ਕਿਤੇ ਚੰਨ ਦੀ ਟਿੱਕੀ ਖੋ ਗਈ ਐ ਅੱਖਾਂ ਬੰਨ ਕੇ ਰੱਖੀਆਂ ਅੰਜੂਆਂ ਨੂੰ ਬੰਨ ਲਗਾਏ ਤੈਨੂੰ ਵੇਂਦਿਆਂ ਸਾਰ ਅੱਖ ਮੇਰੀ ਫੇਰ ਤੋਂ ਜੋ ਗਈ ਐ ਬਰਕੇ ਫੂਕਾਂ ਮਾਣੇ ਅੱਗ ਨੂੰ ਬਾਲਣ ਲਈ ਸਿਹਾਈ ਜੰਮੀ ਦਿਵਤਾਾਂ ਵਿੱਚ ਕਲਮ ਵੀ ਕਿਦਰੇ ਖੋ ਗਈ ਐ ਪੈਂਡਾ ਰੱਸੀ ਜਲ ਗਈ ਬਲਣੀ ਗਿਆ ਯਾਕਮ ਤਪਰ ਗਏ ਨੇ ਟੱਕ ਨਹੀਂ ਗਏ ਲੜਾਂਗਾ ਜਦ ਤੱਕ ਮਰਦੇ ਨਹੀਂ ਅਸੀਂ ਕਿਸਮਤ ਨਾਲ ਡਟੇ ਹੋਏ ਆਂ ਨਾਠ ਗਏ ਨਹੀਂ ਪਿੰਡਾ ਬੜਾ ਲਮੇਰਾ ਸਾਡੀ ਮੰਜ਼ਲ ਦਾ ਠਹਿਰ ਗਏ ਆਂ ਥੱਕ ਗਏ ਨਹੀਂ ਅੱਲਾ ਦੇ ਦਰਬਾਰ ਵਿੱਚ ਤੇਰਾ ਮੇਰਾ ਨਕਾਹ ਹੋਇਆ ਤੇ ਤੇਰੇ ਮਨ ਚੋਂ ਹਾਲੇ ਤੱਕਰ ਸ਼ੱਕ ਗਏ ਨਹੀਂ ਵੱਡੀਆਂ ਜਵਾਨਾਂ ਵੱਡੇ ਆ ਸਾਰਾ ਪਿੰਡਾ ਗਿਆ ਹਾਲੇ ਵੀ ਵੱਡੇ ਇਹਨਾਂ ਲੋਕਾਂ ਦੇ ਨੱਕ ਗਏ ਨਹੀਂ ਕਲਮਾ ਸਾਰਾ ਨਜ਼ਮਾ ਪੜ ਦਿੱਤਾ ਬਸ ਕੁਝ ਕਲਮਾ ਬਾਕੀ ਨੇ ਮਰਿਆ ਹੋਇਆ ਬੁੱਤਾਂ ਵਿੱਚ ਉਹਨੂੰ ਲੱਗਦਾ ਜਾਨਾ ਬਾਕੀ ਨੇ ਟੁਕੜੇ ਟੁਕੜੇ ਕਰਕੇ ਕਹਿੰਦੇ ਕੁਝ ਕਰਪਾਨਾ ਬਾਕੀ ਨੇ ਦਿਲ ਵੀ ਟੁੱਟਿਆ ਤੀਰ ਵੀ ਟੁੱਟੇ ਟੁੱਟਣੀਆਂ ਕਮਾਨਾਂ ਬਾਕੀ ਨੇ ਕੁੱਤੇ ਨੂੰ ਕੀੜੇ ਪੈ ਗਏ ਕੁੱਤੇ ਨੂੰ ਹਮਦਰਦੀ ਕੋਈ ਜਿਤਾਉਂਦਾ ਨਹੀਂ ਡਾਂਗਾ ਚੱਕ ਚੱਕ ਸਾਰੇ ਆਉਂਦੇ ਡਾਕਟਰ ਕੋਈ ਬੁਲਾਉਂਦਾ ਨਹੀਂ ਜਦ ਤੱਕ ਰਾਖੀ ਕਰਦਾ ਸੀ ਉਦੋਂ ਤੱਕ ਤਾਂ ਭਾਂਤ ਭਾਂਤ ਦੇ ਮੀਠ ਮਿਲੇ ਮਾੜਾ ਟਾਈਮ ਕੀ ਆਇਆ ਸੁੱਕਾ ਟੁੱਕੜ ਵੀ ਕੋਈ ਪਾਉਂਦਾ ਨਹੀਂ ਉਹ ਵੀ ਇੱਕ ਉੱਤੇ ਖਾਣ ਨੂੰ ਪੈਂਦੇ ਜੋ ਇਹਦੇ ਸੀ ਕਰੀਬੀ ਬੰਦੇ ਨੇ ਕਿਸਾਰ ਲੈਣੀ ਕੋਈ ਕੁੱਤਾ ਵੀ ਦੁੱਖ ਵਡਾਉਂਦਾ ਨਹੀਂ ਮਲਮ ਕਿਨੇ ਲਾਉਣੀ ਇੱਥੇ ਕਰੀਬ ਕੁੱਤੇ ਨੂੰ ਮੁੱਲਾ ਡਾਕਟਰ ਲਿਆਉਣਾ ਗੱਲ ਦੂਰ ਦੀ ਹੁਣ ਤਾਂ ਖਬਰ ਨੂੰ ਵੀ ਕੋਈ ਆਉਂਦਾ ਨਹੀਂ ਮਿੱਟੀ ਇਹ ਮੇਰੇ ਦੇਸ਼ ਦੀ ਮਿੱਟੀ ਨਹੀਂ ਇਹ ਮੇਰੇ ਦੇਸ਼ ਦਾ ਸੋਨਾ ਏ ਮੈਂ ਮਿੱਟੀ ਵਰਗਾ ਜੰਮਿਆ ਸੀ ਮੈਂ ਮਿੱਟੀ ਵਰਗਾ ਹੋਣਾ ਏ ਮੂਰਖ ਨੇ ਉਹ ਅਕਲਾਂ ਵਾਲੇ ਨਹੀਂ ਹੋ ਸਕਦੇ ਜੋ ਕਹਿੰਦੇ ਨੇ ਮਿੱਟੀ ਚੋਂ ਕੀ ਹੋਣਾ ਏ ਕਈ ਠੁੱਡੇ ਮਾਰਨ ਮਿੱਟੀ ਨੂੰ ਕਈ ਰੋਂਦੇ ਪੜਦੇ ਮਿੱਟੀ ਨੂੰ ਕਈ ਤਰਸਦੇ ਪੂਜਦੇ ਮਿੱਟੀ ਨੂੰ ਕਈਆਂ ਦਾ ਮਿੱਟੀ ਬਿਛਾਉਣਾ ਏ ਮਿੱਟੀ ਮਰਿਆ ਮਾਰਦੀ ਨਹੀਂ ਮਿੱਟੀ ਸਾਰੇयां ਸੜਦੀ ਨਹੀਂ ਜਿੰਨੀਆਂ ਜ਼ਹਿਰਾਂ ਛੜਕੀਆਂ ਤੇ ਮਿੱਟੀ ਤੇ ਭਲਾ ਮਿੱਟੀ ਦਾ ਵੀ ਕੋਈ ਜਉਣਾ ਏ। ਮੁਕੱਦਰ ਐਨੀ ਵੀ ਕੌੜੀ ਨਹੀਂ ਸ਼ਰਾਬ ਕਿ ਮੈਂ ਇਸ ਨੂੰ ਪੀ ਸਕਾਂ ਤੂੰ ਸੱਜਣਾ ਕੋਈ ਸਾਥ ਹੀ ਨਹੀਂ ਕਿ ਮੈਂ ਤੇਰੇ ਬਿਨ ਜੀ ਸਕਾਂ। ਮੰਨਿਆ ਚਮਕ ਜ਼ਰੂਰੀ ਏ ਸੂਰਜ ਵਾਂਗੂ ਮੈਂ ਕੋਈ ਮੁਝਿਆ ਤਾਰਾ ਤੇ ਨਹੀਂ ਜੋ ਦੀਤ ਸਕਾਂ। ਕੱਚੀ ਸਿਉਣ ਦੇ ਵਾਂਗਰ ਜ਼ਿੰਦਗੀ ਉੱਧੜ ਗਈ। ਦੇਲ ਕੋਈ ਪੱਥਰ ਤੇ ਨਹੀਂ ਜਿਸ ਨੂੰ ਸੀ ਸਕਾਂ ਭਾਵੇਂ ਮੇਰਾ ਮੁਕੱਦਰ ਸਾਰਾ ਖੋਣੇ ਖਾਦਾ ਪਰ ਕਿਸਮਤ ਕੋਈ ਲੋਹਾ ਤੇ ਨਹੀਂ ਜਿਹਨੂੰ ਪੀ ਨਾ ਸਕਾਂ ਇਨਕਾਰ ਦੇ ਨਹੀਂ ਤੁਸੀਂ ਚਿਹੋਂ ਅਸੀਂ ਮੰਨਦੇ ਆਂ ਇਨਕਾਰ ਦੇ ਨਹੀਂ ਪਰ ਤੁਸੀਂ ਸਾਨੂੰ ਖੁਸ਼ ਰਹਿਣ ਕਿਉਂ ਨਹੀਂ ਦਿੰਦੇ ਸਾਡੀਆਂ ਕੁਲੀਆਂ ਹਾਲੇ ਤਿੱਕਰ ਸੁੱਕੀਆਂ ਨਹੀਂ ਤੇ ਤੁਸੀਂ ਆਖੋ ਮੀਂਹ ਕਿਉਂ ਪੈਣ ਨਹੀਂ ਦਿੰਦੇ ਬੱਚੇ ਭੁੱਖੇ ਸੌਂਦੇ ਸਾਤੋਂ ਦੇਖ ਨਹੀਂ ਹੁੰਦੇ ਪਰ ਤੁਸੀਂ ਸਾਨੂੰ ਆਟਾ ਲੈਣ ਕਿਉਂ ਨਹੀਂ ਦਿੰਦੇ ਸਾਡਾ ਵੀ ਤਾਂ ਦਿਲ ਕਰਦਾ ਏ ਅਸੀਂ ਵੀ ਚਾਹ ਪੁਗਾਈਏ ਪਰ ਤੁਸੀਂ ਸਾਨੂੰ ਰੱਬ ਤੋਂ ਕੁਝ ਲੈਣ ਕਿਉਂ ਨਹੀਂ ਦਿੰਦੇ ਰਫਲਾ ਟੰਗੀਆਂ ਥਾਂ-ਥਾਂ ਤੇ ਤੁਸੀਂ ਕਿੱਲੀ ਤੇ ਇਹ ਪੰਛੀਆਂ ਨੂੰ ਤੁਸੀਂ ਬਨੇਰੇ ਉੱਤੇ ਬੈਣ ਕਿਉਂ ਨਹੀਂ ਦਿੰਦੇ ਚੰਨ ਤੇ ਸੂਰਜ ਆਜੋ ਸਾਰੇ ਇਕੱਠੇ ਹੋ ਕੇ ਮੇਰੇ ਦਿਵਾਲੇ ਧਰਤੀ ਉੱਤੇ ਚੰਨ ਤੇ ਸੂਰਜ ਬੀਜ ਦਈਏ ਜਦ ਦਿਲ ਕਰੂ ਸੂਰਜ ਨੂੰ ਵੇਖਾਂਗੇ ਜਦ ਦਿਲ ਕਰੂ ਚਾਨਣ ਨੂੰ ਦੇਖਾਂਗੇ ਆਪਣੇ ਹੱਥ ਵਿੱਚ ਹੋ ਦੋਹਾਂ ਦੀ ਜ਼ਿੰਮੇਵਾਰੀ ਜਦ ਦਿਲ ਕਰੂ ਸੂਰਜ ਨੂੰ ਗ੍ਰਹਿਣ ਤੇ ਚਾਨਣ ਨੂੰ ਤੀਜ ਦਈਏ ਰਾਤ ਨੂੰ ਸੂਰਜ ਉੱਗੇਗਾ ਦਿਨ ਵਿੱਚ ਚੰਨ ਚੜ੍ਹਾਵਾਂਗੇ ਇੱਕ ਇੱਕ ਅੰਬਰਾਂ ਵਿੱਚ ਇੱਕ ਇੱਕ ਧਰਤੀ ਉੱਤੇ ਉਗਾਵਾਂਗੇ ਬੀਜ ਕੇ ਬੀਜ ਦੋਹਾਂ ਦੇ ਲੱ ਪਾਣੀ ਦੀ ਰੀਜ ਦਈਏ ਨਾਟਕ ਇੱਕ ਜਨਮ ਵਿੱਚ ਇੱਕ ਕੁਝ ਹੱਸ ਕੇ ਜਰਦੇ ਆ ਜਿੰਦਗੀ ਨਹੀਂ ਜਿਉਂਦੇ ਨਾਟਕ ਕਰਦੇ ਆ ਝੂਠ ਬੋਲਦੇ ਥਾਂ ਥਾਂ ਤੇ ਉਤੋਂ ਕਰਾਣ ਹੱਥ ਵਿੱਚ ਫੜਦੇ ਆ ਜਿਸਮਾ ਤੱਕ ਰਿਸ਼ਤੇ ਰੱਖੇ ਪਿਆਰ ਜਿਸ ਨੂੰ ਵੀ ਕਰਦੇ ਆ ਧੋਖੇ ਦੇ ਦੇ ਜਿੱਤਿਆ ਸਭ ਨੂੰ ਜਿੱਤੇ ਹੋਵੇ ਮਤਲਬ ਉੱਥੇ ਹਰਦੇ ਆ ਅਸੀਂ ਕਿਸੇ ਨੂੰ ਹਸਦਾ ਵਾਦਾ ਦੇ ਕੇ ਜਰ ਨਹੀਂ ਸਕਦੇ ਕੁੱਤ ਕਲੇਸ਼ ਪਾ ਦਿੰਦੇ ਘਰ ਜਿਸ ਵਿੱਚ ਵੜਦੇ ਆ ਸੋਹਣੀਆਂ ਦੀਆਂ ਮੋਹਰਾਂ ਪਈਆਂ ਜਿੰਨਾ ਕੋਲ ਉਹ ਲੋਕ ਨੂੰ ਨੇ ਕਹਿੰਦੇ ਅਸੀਂ ਤਾਂ ਭੁੱਖੇ ਮਰਦੇ ਆ ਕੁੱਲ ਗਏ ਆ ਰੱਬ ਨੂੰ ਉੱਤੋਂ ਮਾੜਾ ਕਹਿੰਦੇ ਲੋੜ ਪੈਣ ਤੇ ਉਹਦੀ ਹੀ ਫਿਰ ਦਿਵਲੀ ਤੇ ਚੜਦੇ ਆ ਜ਼ਿੰਦਗੀ ਨਹੀਂ ਜਿਉਂਦੇ ਨਾਟਕ ਕਰਦੇ ਆ ਬਚਪਨ ਤੋਂ ਲੈ ਕੇ ਅੱਜ ਤੱਕ ਮੈਨੂੰ ਸਮਝ ਨਾ ਆਇਆ ਰੱਬਾ ਕਿਹੜੇ ਦਿਨ ਛੁੱਟੀ ਹੁੰਦੀ ਮਾਂ ਮਾਂ ਨੂੰ ਵੱਲੋਂ ਗੱਲ ਕਰੀ ਧੰਨਵਾਦ